روز رات انسان معیشت کی تلاش میں رزق حلال کے لیے گھر سے باہر جاتا ہے، سارا دن محنت، مشقت اور مختلف قسم کی اذیتیں برداشت کر کے جب بندہ اپنی جمع شدہ رقم لے کر گھر پہنچنے کی کوشش کرتا ہے تو راستے میں اگر ڈاکو پڑ جائیں تو آپ اندازہ کریں کہ انسان کس کرب سے گزرا ہوتا ہے، اس کی پوری فیملی کس اذیت کا شکار ہوتی ہے۔ اس پریشانی کو وہی لوگ سمجھ سکتے ہیں جو اس کرب سے گزر رہے ہوتے ہیں۔ پنجن کسانا سے حیل اور گنجا کی سمت جانے والی یہ روڈ ایک مصروف روڈ ہے، یہاں پر دن بھر سائیکل، موٹر سائیکل، گاڑیوں پر لوگ آتے جاتے رہتے ہیں، خصوصاً شام کے وقت وہ تمام لوگ جو معاش کے لیے گھر سے باہر جاتے ہیں شام کو واپس اپنے گھروں کی طرف لوٹ رہے ہوتے ہیں، تو اس وقت جس جگہ پر میں موجود ہوں یہاں پر ڈاکو ناکہ لگا کر اسلحے کی نوک پر ان کو شدید غیر انسانی رویہ اختیار کر کے ان کو لوٹ لیتے ہیں۔ اس طرح کی واردات ایک نہیں، دو نہیں، بیس یوں ہیں۔ آج سے کچھ عرصہ قبل بھی حیل گاؤں کے ہی حافظ شیخ محمد عرفان نے مزاحمت کی اور اس نے غلط جگہ پر غلط لوگوں کے ساتھ مزاحمت کی، جس کی پاداش میں وہ اپنی زندگی کی بازی ہار گیا۔ اس طرح کے بیسیوں نوجوان ایسے بھی ہیں جو کہ ان لوگوں سے مزاحمت کرتے ہوئے اپنی جانیں گنوا بیٹھتے ہیں۔ بھائی جان تقریباً کچھ 7 to 8 دا ٹائم سی، ایتھے پنجن تو ہیل آن گیا، رستے دے وچ خابی کنٹرول چھڈ، وہ سامنے تقریباً کچھ 7-8 بندے سی، انہوں نے ساڈے راہ گزرا تو گزرتے ہیں تقریباً رات شام اپنے کماں شاما تو واپس آتے ہیں، تو انہوں نے یعنی کہ معاملات اس طرح دے کہ رات لیٹ آتے ہیں، انہوں نے جڑا ہے وہ یرغمال بنا کے سائڈ تے انہوں نے مطلب لے کے نہ رستہ بنے ہیں، یہ رستہ جڑا ہے یہ فابی کنٹرول شیڈ نو جانا ہے، یہ رستہ چوراں دی ایک بڑی یعنی اہم جڑی ہے نا وہ جگہ بن گئی ہے، اس واسطے کر کے ساڈا پہلا تو مطالبہ یہ ہے کہ یہ جگہ دے بارے یہ رستہ روڈ تو ہی کر کے تے یہاں تے انہوں بند کرو یا کوئی بھی یہ متبادل حل جو بھی ہے یہ کڈیا جائے۔ دوسرا یہ ہے کہ اتھے اگے ایک چوکی ہے پولیس کی بنتی ہے، وہ چوکی ہے یہ کوئی سمجھ نہیں آ رہی کہ وہ کدو بنے گی کی ہوئے دا، لیکن لوکاں دا کہنا یہ بھی ہے کہ چوکی جے بن گئی تو ساڈے واسطے زیادہ مشکلات دا سامنا کرنا پوے دا، آئے دن ڈکیتیاں ودھ جاندیاں۔ اے ڈی پی او گجرات صاحب نو اے بڑا اہم پیغام جاندا ہے کہ انہاں دے واسطے مہربانی کرو تے بندیاں دی سوچ جڑی ہے انہوں چینج کرو کہ اے جڑی ہے چوکی حالانکہ تحفظ پولیس تحفظ دیندی ہے، نہ کہ پولیس یہ چوریاں کرواندی ہے، لیکن اس چیز نو مد نظر رکھدیا ہاں اس چیز دے واسطے تھوڑا جہا غور فکر کیتا جائے۔ اٹھ بجے ایل اور دہل روڈ تے فابی کنٹرول شیڈ دے نزدیک ایک ڈکیتی ہوئی ہے جی دے وچ چور سی جڑے 7-8 سی اور تقریباً 15-16 بندے، چوراں نے بہت شدت کیتے انہاں بندیاں تے، ماریا نے کافی زیادہ زمین تے لٹا کے، حتیٰ کہ انہاں نے نالے کڈ کے انہاں نوں باندھ دتا سی، تقریباً 7-8 لاکھ روپیہ انہاں کول آیا، وہ لے گئے نے، انہاں نے جو کچھ پہنیا سی وہ بھی اتروا لیا، جڑے کوٹ سی اچھے اچھے وہ بھی اتروا لے نے، جوتے بھی اتروا لے نے، اور بالکل انہاں نوں لاوارس چھوڑ کے چلے گئے۔ ساڈی اپیل ہے سر ساری عوام دی، دہڑ ایل دی گنجے دی، کہ ساڈے روڈ تے چوکی ہوے، پولیس والے چوکی بھی اتھے موڑ دے نزدیک ہوے جتھے رات نو عوام جاندی آندی ہے، اے لگا روڈ ہے تھوڑا، لیکن کچھ عوام ہے ساڈی جڑی او
ਚੌਕੀ ਤੂੰ ਖੁਦ ਡਰਦੀ ਕਿ ਜੇ ਪੁਲਿਸ ਵਾਲਿਆਂ ਦੀ ਚੌਕੀ ਹੋਵੇ ਜੀ ਤੇ ਸਾਡਾ ਕੀ ਬਣੇਗਾ। ਅਸੀਂ ਤੇ ਲੰਘਦੇ ਵੜਦੇ ਰਾਤ ਦਿਨ ਨਣ ਤਲਾਸ਼ੀ ਦਿੰਦੇ ਰਹਾਂਗੇ ਜਿਹੜੇ ਖੁਦ ਇੱਥੇ ਦੇ ਰਹਿਸ਼ੀ ਆ। ਚੌਕੀ ਦਾ ਮਕਸਦ ਇਹ ਹੈ ਕਿ ਆਵਾਮ ਨੂੰ ਕੋਈ ਤਾਫਤ ਲੱਭੇ, ਆਵਾਮ ਨੂੰ ਕੋਈ ਫਾਇਦਾ ਹੋਵੇ। ਜਿਹੜਾ ਇੱਥੇ ਰੋਜ਼ ਲੁੱਟਮਾਰ ਹੁੰਦੀ ਹੈ ਉਹਦੇ ਤੋਂ ਥੋੜਾ ਆਵਾਮ ਨੂੰ ਫਾਇਦਾ ਹੋਵੇ ਦਾ ਚੌਕੀ ਤੋਂ। ਲੇਕਿਨ ਕੁਝ ਆਵਾਮ ਹੈ ਜਿਹੜੀ ਉਹ ਇਹ ਵੀ ਕਹਿੰਦੀ ਹੈ ਕਿ ਚੌਕੀ ਦਾ ਸਾਨੂੰ ਨੁਕਸਾਨ ਵੀ ਉਤਨਾ ਹੀ ਹੋਵੇਗਾ ਕਿ ਰਾਤ ਦਿਨ ਅਸੀਂ ਲੰਘਦੇ ਵੜਦੇ ਆਪਣੀ ਤਲਾਸ਼ੀ ਦਿੰਦੇ ਹਾਂ। ਲਿਹਾਜ਼ਾ ਇਹ ਮਿਹਰਬਾਨੀ ਕੀਤੀ ਜਾਏ, ਚੌਕੀ ਬਣਾਉਣੀ ਹੈ ਜੋ ਵੀ ਬਣਾਉਣਾ ਇੱਥੇ, ਅਤੇ ਡੀਪੀਓ ਸਾਹਿਬ ਨੂੰ ਚਾਹੀਦਾ ਕਿ ਇਹਦਾ ਤਵੱਜੋ ਕਰਨ ਸਾਡੇ ਰੋਡ ਦੀ, ਅਤੇ ਮਿਹਰਬਾਨੀ ਕਰਨ ਸਾਡੀ ਆਵਾਮ ਦਾ ਸੋਚਣ ਇੱਥੇ ਇਹਨਾਂ ਦਾ ਜਾਨ ਮਾਲ ਦਾ ਤਹਫਜ਼ ਹੋ ਸਕੇ। ਜੋ ਦੋ ਤਿੰਨ ਵਾਰੀ ਇੱਥੇ ਬੰਦਿਆਂ ਦੀ ਜਾਨ ਵੀ ਗਈ ਹੈ ਚੋਰੀ ਦੀ ਵਜ੍ਹਾ ਤੋਂ ਹੀ ਗਈ ਹੈ, ਉਹਦਾ ਵੀ ਖਾਰੀਏ ਥਾਣੇ 'ਚ ਰਿਕਾਰਡ ਹੋਵੇਗਾ। ਰਾਤ ਤਕਰੀਬਨ 8-9 ਵਜੇ ਦਾ ਵਕੂ ਹੈ ਅਤੇ ਉਹਦੇ ਵਿੱਚ ਤਕਰੀਬਨ 7-8 ਬੰਦੇ ਸੀ। ਉਹਨਾਂ ਕੋਲ ਅਸਲਾ ਸੀ, ਮਤਲਬ ਕਿ ਹੈ ਵੀ ਅਸਲਾ ਸੀ, ਨਾਰਮਲ ਵੀ ਹੈ ਸੀ, ਪਿਸਤੌਲ ਵਗੈਰਾ ਵੀ ਕਲੈਸ਼ਨ ਵੀ ਹੈ। ਅਤੇ ਤਕਰੀਬਨ ਉਹਨਾਂ ਨੇ 14-15 ਬੰਦਿਆਂ ਐਸ ਅਤੇ ਫੜ ਫੜ ਕੇ ਡਿੱਗਦੇ ਗਏ ਅਤੇ ਉਹਨਾਂ ਕੋਲ ਖੋਹ ਖਵਾ ਕੇ, ਜੇ ਉਹਨਾਂ ਕੋਲ ਨਕਦੀ ਸੀ ਮੋਬਾਇਲ ਸੀ ਅਤੇ ਸਾਰਾ ਉਹਨਾਂ ਕੋਲ ਖੋਹ ਕੇ ਅਤੇ ਉਹਨਾਂ ਨੂੰ ਬੰਦ ਦੇ ਗਏ। ਮਤਲਬ ਕਿ ਉਹਨਾਂ ਨੇ ਪੂਰੀ ਤਸੱਲੀ ਨਾਲ ਆਪਣਾ ਕੰਮ ਕੀਤਾ। ਕਿਸੇ ਦੀ ਸਪੋਰਟ ਸੀ ਅਤੇ ਤੁਸੀਂ ਆਪਣੀ ਮਰਜ਼ੀ ਨਾਲ ਜੇ ਕਬੂਲ ਕਰਦਾ ਕਰੋ, ਤੁਹਾਨੂੰ ਕੋਈ ਬੰਦਾ ਇੱਥੇ ਤੱਕ ਨਹੀਂ ਲਵਾ। ਅਤੇ ਜਿਵੇਂ ਵੀ ਉਹਨਾਂ ਨੇ ਇਹ ਇਤਿਹਾਸ ਕੀਤੇ ਨੇ, ਤੁਹਾਨੂੰ ਪਤਾ ਹੈ ਰੋਡ ਜਿਹੜਾ ਕਾਫੀ ਵਗਦਾ ਹੈ ਅਤੇ ਆਲਮੋਸਟ ਜਾ ਕੇ ਪਿੰਡਾਂ ਸ਼ਹਿਰ ਰੋਡ ਨੂੰ ਟੱਚ ਕਰਦਾ ਅਤੇ ਜਿਹੜੇ ਛੋਟੇ ਛੋਟੇ ਸੇਲਮੈਨ ਹੁੰਦੇ ਨੇ ਦਿਨ ਛੋਟੇ ਨੇ, ਉਹਨਾਂ ਦੀ ਵਜ੍ਹਾ ਤੋਂ ਮਤਲਬ ਉਹਨਾਂ ਨੂੰ ਰਿਕਵਰੀ ਕਰਦਿਆਂ ਲੇਟ ਹੋ ਜਾਂਦੇ ਨੇ ਅਤੇ ਇਸ ਵਜ੍ਹਾ ਤੋਂ ਹਰ ਜਿਹੜੇ ਨੇ ਮਜ਼ਦੂਰ ਬੰਦੇ ਇਸ ਨਾਲ ਮੁਕਾਬਲ ਹੋਏ ਅਤੇ ਇਹ ਸਾਨੂੰ ਧੱਕਾ ਦਿੱਤਾ ਜਾਏ ਰੋਡ ਦੇ ਉੱਤੇ। ਆਟਾ ਲੈਣ ਜਾ ਰਿਹਾ, ਜੋ ਕਹਿੰਦੇ ਨਾ ਕੇ ਆਓ ਤੁਸੀਂ ਆਦਰ ਚਲੀਏ, ਜੋ ਅੱਗੋਂ ਨਾ ਕੇ ਉਹਨਾਂ ਨੇ ਡਾਕ ਲਿਆ, ਅੱਗੋਂ ਹੀ ਕਹਿੰਦੇ ਨਹੀਂ ਅਸੀਂ ਪਹੁੰਚ ਜਾਣਾ, ਅੱਗੋਂ ਉਹਨਾਂ ਨੇ ਫੜ ਲਿਆ ਉੱਪਰ ਜਾਣਾ ਚਾਹੁੰਦੇ ਸੀ, ਉਹ ਅੱਗੋਂ ਲੜੇ ਨੇ ਸਾਡੇ ਲੱਗੇ ਨੂੰ ਮਾਰ ਜਾ ਕੇ ਹੱਥੇ ਲੈਣ ਦੇ ਅਤੇ ਉਹਨਾਂ ਨੇ ਤਲਾਸ਼ੀ ਸ਼ਾਸ ਲਈ ਆ ਅਤੇ ਉਹਨਾਂ ਨੇ ਬਾਹਰ ਛੱਡਿਆ। ਕਿੰਨੇ ਬੰਦੇ ਸਨ ਉਹਨਾਂ ਕੋਲ, ਕੀ ਅਸਲਾ ਸੀ ਅਤੇ ਕਿੰਨੇ ਪੈਸੇ ਨੁਕਸਾਨ ਹੋ ਗਏ? ਉਹਨਾਂ ਕੋਲ ਪੈਸੇ ਸੀ ਕੋਈ 10,000 ਰੁਪਇਆ ਸੀ ਅਤੇ ਹੋਰ ਸੀ ਅਤੇ ਨਾ ਕੇ 10 ਬੰਦੇ ਸੀ, ਉਹਨਾਂ ਕੋਲ 5 ਮੋਟਰਸਾਈਕਲ ਸੀ ਅਤੇ ਉਹਨਾਂ ਕੋਲ 10 ਮੋਟਰਸਾਈਕਲ 10 ਬੰਦੇ ਸੀ। ਉਹਨਾਂ ਕੋਲ ਡੰਡੇ ਸਨ ਜਾਂ ਅਸਲਾ ਵੀ ਸੀ? ਉਹਨਾਂ ਕੋਲ ਅਸਲਾ ਵੀ ਸੀ, ਉਹਨਾਂ ਕੋਲ 5-6 ਪਿਸਟਲ ਸੀ। ਤਬਕਾ ਜਿਹੜਾ ਮਤਲਬ ਕਿ ਸੈਲਰੀਆਂ ਲੈਂਦੇ ਨੇ, ਮਾਮੂਲੀ ਤਨਖਾਹ ਹੁੰਦੀ ਉਹਨਾਂ ਦੀ, ਇੰਨੀ ਜ਼ਿਆਦਾ ਤਨਖਾਹ ਨਹੀਂ ਹੁੰਦੀ ਹੈ। ਉਹ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਨੇ ਇੰਤਖਾਬ ਇਸ ਤਰ੍ਹਾਂ ਦਾ ਕੀਤਾ ਕਿ ਉਹ ਦਿਨ ਮੁਕਰਰ ਕਰਕੇ ਉਹਨਾਂ ਦਿਨਾਂ 'ਚ ਵਾਰਦਾਤ ਪਾਈਏ। ਸੈਲਰੀ ਲੈ ਕੇ ਆ ਰਹੇ ਸਾਡੇ 2 ਲੜਕੇ ਸੀ, ਠੀਕ ਹੈ, ਗਾਉਂ ਸਾਡੇ ਗਾਉਂ ਦੇ, ਅਤੇ ਉਹਨਾਂ ਦੇ ਰਾਜ ਸੈਲਰੀ ਉਹਨਾਂ ਨੇ ਲੈ ਲਈ, ਠੀਕ ਹੈ। ਉਹ ਵਿਚਾਰੇ ਮਿਹਨਤ ਮਜ਼ਦੂਰੀ ਕਰਕੇ ਬੜੀ ਮਿਹਨਤ ਨਾਲ ਮਹੀਨਾ ਪੂਰਾ ਹੋਇਆ, ਉਹਨਾਂ ਨੇ ਬੜੇ ਸ਼ੌਕ ਦੇ ਨਾਲ ਸੈਲਰੀ ਲੈ ਕੇ ਆ ਰਹੇ ਸੀ, ਉਹਨਾਂ ਨੇ ਘਰ ਵੀ ਨਹੀਂ ਪਹੁੰਚਣ ਦਿੱਤੀ ਉਹਨਾਂ ਨੇ ਸੈਲਰੀ। ਅਤੇ ਉਹਨਾਂ ਦੇਖਿਆ ਜਾਏ ਤਾਂ ਉਹਨਾਂ ਦੇ ਘਰ ਦੇ, ਉਹਨਾਂ ਦੇ ਛੋਟੇ ਭਾਈ ਭੈਣ ਸਾਰੇ ਕੀ ਸੋਚਦੇ ਹੋਣਗੇ, ਉਹ ਤਾਂ ਦਿਨ ਹੀ ਮਰੀਜ਼ ਹੋ ਜਾਣਗੇ। ਇਹੋ ਜਿਹੇ ਸੁਣ ਕੇ ਇੱਕ ਮਹੀਨਾ ਪੂਰਾ ਬੱਚੇ ਨੇ ਮਿਹਨਤ ਕੀਤੀ ਹੈ, ਉਹਦੀ ਪੂਰੀ ਪਰਵਾਨ ਵੀ ਨਹੀਂ ਚੜੀ। ਇਹ ਹੀ ਅਸੀਂ ਰਿਕੁਐਸਟ ਕਰਨਾ ਚਾਹੁੰਦੇ ਹਾਂ ਕਿ ਕੋਈ ਅਜੇ ਰੋਡ 'ਤੇ ਕੋਈ ਨਾਕਾ ਨੁਕਾ ਲੱਗਿਆ ਕਰੇ ਜਾਂ ਕੋਈ ਚੌਕੀ ਬਣ ਰਹੀ ਸੀ ਇੱਥੇ, ਠੀਕ ਹੈ, ਉਹਨਾਂ ਨੇ ਚੌਕੀ ਵੀ ਮੁਕੰਮਲ ਕੀਤੀ ਹੈ, ਉਹਦੀ ਜਲਦੀ ਜਲਦੀ ਤਮੀਰ ਹੋਵੇ ਅਤੇ ਸਾਡੀ ਟੈਨਸ਼ਨ ਜਿਹੜੀ ਹੱਲ ਹੋ ਜਾਵੇ। ਹੈਲਗਾਉਂ ਜਿਸ ਮੇ ਮੁਖਤਲਿਫ ਉਮੀਦ ਕੇ ਲੋਕ ਆਬਾਦ ਹੈ, ਵਹੀਂ ਪਰ ਮੈਂ ਤਜ਼ਕਰਾ ਕਰਨਾ ਚਾਹੂੰਗਾ ਬੱਟ ਫੈਮਿਲੀ ਕਾ।
ਹੈਲ ਦੀ ਕਸ਼ਮੀਰੀ ਫੈਮਿਲੀ ਤਕਰੀਬਨ ਮਜ਼ਾਜ ਮੇ ਦੂਸਰੀ ਬਰਾਦਰੀਓ ਸੇ ਅਖੜ ਹੈ, ਜ਼ਿੱਦੀ ਹੈ ਔਰ ਜਰੀ ਔਰ ਤਾਕਤਵਰ ਵੀ ਹੈ। ਉਹਨੇ ਵੀ ਇਨਕੇ ਆਗੇ ਬੇਬਸੀ ਕਾ ਇਜ਼ਹਾਰ ਕਰ ਦਿਆ ਹੈ, ਕਿਉਂਕਿ ਇਨਸਾਨ ਕੀ ਜ਼ਿੰਦਗੀ ਸੇ ਕੀਮਤੀ ਕੋਈ ਚੀਜ਼ ਨਹੀਂ। ਹਾਲੀਆ ਦਿਨੋਂ ਮੇ ਯਹਾਂ ਪਰ ਏਕ ਪੁਲਿਸ ਚੌਕੀ ਕੇ ਲੀਏ ਜਗ੍ਹਾ ਵੀ ਮੁਖਤਸ ਕੀ ਗਈ, ਲੇਕਿਨ ਯਹਾਂ ਪਰ ਲੋਗੋਂ ਕੀ ਦੋ ਰਾਏ ਹੈ ਕਿ ਅਗਰ ਹਮ ਯਹਾਂ ਪਰ ਚੌਕੀ ਕਾਇਮ ਕਰਵਾ ਲੇਤੇ ਹੈ ਤੋ ਸ਼ਾਇਦ ਹਮ ਡਾਕੂ ਕੇ ਹਾਥੋਂ ਵੀ ਲੁਟੇ ਔਰ ਪੁਲਿਸ ਕੇ ਹਾਥੋਂ ਵੀ ਲੁਟੇ। DPO ਗੁਜਰਾਤ ਸੇ ਇਨ ਲੋਗੋਂ ਕਾ ਯਹ ਮੁਤਾਲਬਾ ਹੈ ਕਿ ਯਹਾਂ ਪਰ ਕਾਨੂੰਨ ਨਾਫਜ਼ ਕਰਨੇ ਵਾਲੇ ਇਦਾਰੋਂ ਕੋ ਹਰਕਤ ਮੇ ਲਾਇਆ ਜਾਏ, ਲੋਗੋਂ ਕੋ ਤਹਫ਼ੁਜ਼ ਫਰਾਹਮ ਕੀਆ ਜਾਏ ਤਾਂ ਕਿ ਵੋ ਆਪਣੀ ਜ਼ਿੰਦਗੀਓਂ ਕੋ ਸਕੂਨ ਔਰ ਚੈਨ ਕੇ ਸਾਥ ਬਸਰ ਕਰ ਸਕੇ। ਫੈਸਲ ਸ਼ੇਖ, SD News, ਖਾਰੀਆਂ।